ਤੇ ਹਾਂਜੀ ਬਹੁਤ ਸਾਰੇ ਪੁੱਛਦੇ ਕਿ ਬੁਲਟ ਦੀ ਵੀਡੀਓ ਕਿਉਂ ਨਹੀਂ ਆ ਰਹੀਆਂ, ਕਿਉਂਕਿ ਯਾਰ ਦੇਖੋ ਮੈਂ ਤੁਹਾਨੂੰ ਦੱਸਦਾ ਕਦ ਨਹੀਂ ਕਰਦਾ ਸੀ ਮੈਂ ਵੀਡੀਓ। ਦੇਖੋ ਆਹ ਦੇਖੋ ਬਾਹਰ ਦੇਖੋ ਇਹਦਾ ਹੁਣ ਆਪਾਂ ਕਰਵਾਉਣਾ ਕੰਮ। ਮੈਂ ਉਹਦੇ ਕਰਕੇ ਇਹਦੀਆਂ ਹਰੇ ਵੀਡੀਓ ਨਹੀਂ ਪਾਉਂਦਾ ਪਿਆ। ਮੈਂ ਕਿਹਾ ਚਲੋ ਹੁਣ ਜਿਹੜੀਆਂ ਹੁਣ ਵੀਡੀਓ ਆਉਣਗੀਆਂ ਆਪਣੀਆਂ ਦੂਸਰੀਆਂ ਸਾਰੀਆਂ ਆਪਾਂ ਹੁਣ ਸਾਇਲੈਂਟ ਇੰਜਨ ਸਾਇਲੈਂਟ ਹੋਊਗਾ ਹੁਣ ਪੂਰਾ ਇਹਦਾ। ਹੁਣ ਆਪਾਂ ਜਿਹੜਾ ਕੰਮ ਹੋਣ ਵਾਲਾ ਸਾਰਾ ਕਰਵਾ ਲੈਣਾ ਵਾ ਤੇ ਜਲਦੀ ਤੋਂ ਜਲਦੀ ਆਪਣੇ ਬੁਲਟ ਨੂੰ ਜਿਹੜਾ ਸੈੱਟ ਕਰਵਾ ਕੇ ਐਨ ਵੀਡੀਓ ਫਿਰ YouTube 'ਤੇ ਪਾਉਣੀ ਸਟਾਰਟ ਕਰਾਂਗੇ। ਤੇ ਆਪਣੇ YouTube ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।